नमस्कार, सत श्री अकाल, आदाब दोस्तों। मैं हाँ तुहाडा होस्ट ते दोस्त सलूजा डॉट एस तुहाडा सब दा स्वागत करदा हाँ जी टेसी इंटरटेनमेंट म्यूजिक एंड किंदा टेसी वालों पेश प्रोग्राम द ग्रेट पंजाबी शो विच। दोस्तों अज मैं जिस गायका नूं तुहानूं मिलान जा रहा, तुहाडे सामने पेश करन जा रहा, उसकी उम्र तो छोटी है पर गांधी कोयल वर्गी है। जिस उम्र विच एक बच्चे का शौक होंदा पढ़ना लिखना, नवे नवे कपड़े पाने, खाना पीना ते पार्टियां करना, उस उम्र विच इस गायिका का इको ही शौक है बल्कि जनून है, गाना गाना, सिर्फ गाना। दोस्तों इस गायिका के गाने के बोल इन्ने डूंगे ते भारी मतलब वाले होंदे हन कि तुसी ते मैं हैरान होए बिना नहीं रह सकते। फेसबुक, ट्विटर, टिकटॉक, व्हाट्सएप और ना जाने किन्ने ही सोशल मीडिया से इस गायक नूं भरपूर प्यार मिलता है। तो तुहाडे सामने पेश करन जा रहा जिसकी गायकी है कमाल, उसका नाम है जन्नत सबरवाल। जन्नत, जन्नत तुसी जदों स्कूल च जांदे हो ते टीचरां तुहाडे कोल ज़्यादा गाना सुनते हैं कि क्वेश्चन सुनते हैं? तुहाडे माता पिता की करते हैं? मेरे मम्मा इदां ही घरां विच काम करते ने। फीमेल विच मेरी फेवरेट सिंगर निमरत खैरा। गल वक्त दी हुंदी है सब शिक वेला लागे, गल वक्त दी हुंदी है सब शिक वेला लागे, तू फिक्र करी ना मिये तेरा पुत पिछे नहीं हटदा, आ दुनिया पिछे ला लांगे। जन्नत तुहाडा स्वागत है साडे प्रोग्राम दी ग्रेट पंजाबी शो विच। तुहाडा भी बहुत बहुत स्वागत। पहला तो मैं किंदा टेसी भाजी हुणा दा शुक्रिया अदा करदी हाँ जिन्होंने मैनू द ग्रेट पंजाबी शो विच आउण दा मौका दिता। जन्नत तुसी संगीत गाना कितों सिखिया या परमात्मा दी देन है? नहीं, मैं किसी को नहीं सीखा, यह परमात्मा की देन। और केड़ी क्लास च पढ़ते हो जन्नत? मैं 8th क्लास च पढ़ती हूँ। केड़े स्कूल? सरकारी कन्या सीनियर सेकेंडरी स्कूल फतेहाबाद। जन्नत तुसी जो क्लास च जाते हो तो टीचर्स ज़्यादा गाने सुनदी हैं तुहाडे कोल या क्वेश्चन सुनदी हैं? क्वेश्चन भी सुनते हैं तो गाने भी सुनते हैं। तुसी जवाब दे देंदे हो क्वेश्चन का फिर? हाँ जी। ते जन्नत तुहाडा मेल चो फेवरेट सिंगर कौन है? मेल चो गैरी संधु। गैरी संधु, वाह जी वाह, बहुत वधिया सिंगर है, बहुत अच्छा सिंगर है। तुसी कोई उन्हां दे गाना सुनाओ, साडे दो लाइनां सुनाओ साडे दोस्तां नूं। हां जी। चन्न दी चाननी कल्ले बैके, चन्न दी चाननी कल्ले बैके, दो गला करिए प्यार दिया, आजा गला करिए गला करिए, दो गला करिए। बहुत बढ़िया जन्नत, बहुत बढ़िया, बहुत अच्छा गाने तुसी। थैंक यू सर, गॉड ब्लेस यू। जन्नत उन फीमेल चो केड़ा सिंगर है तोड़ा फेवरेट? फीमेल विच मेरी फेवरेट सिंगर निमरत खैरा। निमरत खैरा जी, ठीक है। तो उन्दे भी दो बोल जरूर सुनाओ साडे दोस्तां नूं। हां जी। सोनिया हवा दे कदे बुत नहीं ओ बण देवे, तेरे बिना खुले के सगुत नहीं ओ बण देवे, सोनिया हवा दे कदे बुत नहीं ओ बण देवे, तेरे बिना खुले के सगुत नहीं ओ बण देवे, गंडा ना तुमार पिछो खोलिया नहीं जानिया, किते तेनु लब देने रावे दया पानिया, केड़ी गल दी तू दिना ए सजना, लावा गोरे गोरे पैरा विच पा सजना, लावा गोरे गोरे पैरा विच पा सजना। बहुत सोना गाया जन्नत, बहुत सोना। जन्नत हुण परिवार बारे कुछ पुछांगे।
ਤੁਹਾਡੇ ਮਾਤਾ ਪਿਤਾ ਕੀ ਕਰਦੇ ਨੇ? ਮੇਰੇ ਮੰਮਾ ਇੱਦਾਂ ਹੀ ਘਰਾਂ ਵਿੱਚ ਕੰਮ ਕਰਦੇ ਨੇ ਅਤੇ ਪਾਪਾ ਡਰਾਈਵਿੰਗ ਕਰਦੇ ਨੇ। ਅਤੇ ਮਾਤਾ ਪਿਤਾ ਦੋਨੋਂ ਤੁਹਾਡਾ ਸਾਥ ਦਿੰਦੇ ਨੇ ਇਸ ਲਾਈਨ ਵਿੱਚ, ਸਿੰਗਿੰਗ ਲਾਈਨ ਵਿੱਚ ਅੱਗੇ ਵਧਣ ਲਈ? ਹਾਂਜੀ, ਬਹੁਤ ਸਾਥ ਦਿੰਦੇ। ਮਤਲਬ ਕਿਸ ਤਰ੍ਹਾਂ ਸਾਥ, ਕਿਵੇਂ ਕਿ ਜਦੋਂ ਸਿੰਗਿੰਗ ਦਾ ਟਾਈਮ ਰਿਆਜ਼ ਕਰਦੇ ਰਹਿੰਦੇ ਹੋ ਤੁਸੀਂ ਅਤੇ ਪੂਰਾ ਟਾਈਮ ਦਿੰਦੇ ਨੇ, ਇਹ ਨਹੀਂ ਕਹਿੰਦੇ ਕਿ ਪੜ੍ਹੋ? ਪੜ੍ਹਨ ਲਈ ਵੀ ਕਹਿੰਦੇ ਨੇ ਅਤੇ ਪਰ ਮਤਲਬ ਟਾਈਮਿੰਗ ਦੇ ਹਿਸਾਬ ਨਾਲ ਕਿ ਜਦੋਂ ਪੜ੍ਹਾਈ ਦਾ ਟਾਈਮ ਹੁੰਦਾ ਹੈ ਉਦੋਂ ਪੜ੍ਹਾਈ ਦਾ ਕਹਿੰਦੇ ਨੇ ਅਤੇ ਜਦੋਂ ਸਿੰਗਿੰਗ ਦਾ ਮਤਲਬ ਰਿਆਜ਼ ਕਰਨ ਦਾ ਟਾਈਮ ਹੁੰਦਾ ਉਦੋਂ ਮੈਂ ਰਿਆਜ਼ ਕਰ ਲੈਂਦੀ ਹਾਂ। ਹਾਂਜੀ ਜੀ ਜੀ। ਅਤੇ ਜਨਤ, ਕਿੰਨੇ ਭੈਣ ਭਰਾ ਤੁਹਾਡੇ? ਅਸੀਂ ਤਿੰਨ ਭੈਣਾਂ ਹੀ ਹਾਂ। ਜਨਤ, ਪਰਿਵਾਰ ਵਿੱਚੋਂ ਕੋਈ ਹੋਰ ਗਾਉਂਦਾ ਵੀ ਹੈ? ਪਰਿਵਾਰ ਵਿੱਚੋਂ ਵੱਡੇ ਸਿਸ ਗਾਉਂਦੇ ਆ ਪਰ ਉਹਨਾਂ ਦਾ ਇਹ ਏਮ ਨਹੀਂ ਆ, ਉਹ ਮਤਲਬ ਪੰਜਾਬ ਪੁਲਿਸ ਦੀ ਭਰਤੀ ਦੇਖਣਾ ਚਾਹੁੰਦੇ ਆ। ਅੱਛਾ ਅੱਛਾ, ਚਲੋ ਉਹਨਾਂ ਕੋਲ ਅਸੀਂ ਸੁਣਾਂਗੇ ਕੁਛ ਬਾਅਦ 'ਚ, ਲੇਟਰ ਔਨ ਕੁਛ ਸੁਣਾਂਗੇ ਉਹਨਾਂ ਕੋਲ ਵੀ। ਹਾਂਜੀ। ਅਤੇ ਜਨਤ, ਤੁਸੀਂ ਕੋਈ ਸਿੰਗਿੰਗ ਕੰਪੀਟੀਸ਼ਨ 'ਚ ਵੀ ਹਿੱਸਾ ਲਿੱਤਾ ਕਦੀ? ਨਹੀਂ। ਅੱਛਾ, ਮਤਲਬ ਕਦੀ ਨਹੀਂ ਲਿੱਤਾ ਹਿੱਸਾ, ਜਿਵੇਂ ਵੋਇਸ ਆਫ ਪੰਜਾਬ ਜਾਂ ਕੋਈ ਹਿੰਦੀ ਚੈਨਲ 'ਚ ਆਉਂਦੇ ਰਹਿੰਦੇ ਪ੍ਰੋਗਰਾਮ ਬੜੇ? ਹਾਂਜੀ, ਨਹੀਂ, ਮੈਨੂੰ ਮਤਲਬ ਕਿ ਘਰ ਦੇ ਹਾਲਾਤਾਂ ਨੇ ਮਤਲਬ ਅੱਗੇ ਜਾਣ ਨਹੀਂ ਦਿੱਤਾ। ਹਾਂਜੀ, ਅਤੇ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਅੱਗੇ ਜਾਣ ਦੀ। ਠੀਕ ਹੈ। ਹਾਂਜੀ, ਠੀਕ ਹੈ ਠੀਕ ਹੈ। ਅਤੇ ਜਨਰਲ, ਕੋਈ ਮਿਊਜ਼ਿਕ ਇੰਸਟਰੂਮੈਂਟ ਕੋਈ ਵਜਾ ਲੈਂਦੇ ਹੋ ਤੁਸੀਂ? ਨਹੀਂ। ਅੱਛਾ ਜੀ। ਹਾਂਜੀ, ਠੀਕ ਹੈ। ਮਤਲਬ ਸਿੰਗਿੰਗ ਕਰਦੇ ਹੋ ਬਸ, ਗਾਣੇ ਲਿਖਦੇ ਵੀ ਹੋ ਕੋਈ? ਨਹੀਂ, ਲਿਖਦੀ ਨਹੀਂ ਹਾਂ, ਗਾਉਂਦੀ ਹਾਂ ਬਸ। ਠੀਕ। ਜਨਤ, ਇੱਕ ਕੁਸ਼ਚਨ ਹੈ ਕਿ ਤੁਹਾਨੂੰ ਇਹ ਡਰ ਨਹੀਂ ਲੱਗਦਾ ਕਿ ਤੁਸੀਂ ਪੜ੍ਹਾਈ ਤੋਂ ਪਿੱਛੇ ਰਹਿ ਜਾਓਗੇ? ਲੱਗਦਾ ਹੈ ਡਰ ਕਿ ਮਤਲਬ ਪੜ੍ਹਾਈ ਤੋਂ ਪਿੱਛੇ ਨਾ ਰਹਿ ਜਾ, ਫਿਰ ਦੋਨੋਂ ਮਤਲਬ ਕਰਨੇ ਪੈਂਦੇ ਆ। ਠੀਕ ਹੈ। ਮਤਲਬ ਦੋਨਾਂ ਨੂੰ ਤੁਸੀਂ ਮੈਨੇਜ ਕਰਦੇ ਹੋ? ਮੈਨੇਜ ਕਰ ਲੈਂਦੇ ਹਾਂ। ਸਿੰਗਿੰਗ ਕਰਨੀ ਹੈ ਤੇ ਕਦੋਂ ਮਤਲਬ ਰਿਆਜ਼ ਕਰਨਾ ਤੇ ਕਦੋਂ ਆਪਾਂ ਪੜ੍ਹਨਾ? ਹਾਂਜੀ, ਬਿਲਕੁਲ ਬਿਲਕੁਲ। ਤੇ ਜਨਤ, ਤੁਹਾਨੂੰ ਕਦੀ ਰੱਬ ਤੋਂ ਗਿਲਾ ਨਹੀਂ ਕੀਤਾ ਤੁਸੀਂ ਕਦੀ ਕਿ ਪਰਿਵਾਰ ਨੂੰ ਪੈਸਾ ਘੱਟ ਦਿੱਤਾ? ਹਾਂਜੀ। ਤੇ ਯਾ ਖੁਸ਼ ਹੋ ਕਿ ਤੁਹਾਨੂੰ ਇੰਨਾ ਵਧੀਆ ਪਰਿਵਾਰ ਨੂੰ ਤੇ ਤੁਹਾਨੂੰ ਇੰਨਾ ਵਧੀਆ ਟੈਲੈਂਟ ਦਿੱਤਾ? ਹਾਂਜੀ, ਮੈਂ ਟੈਲੈਂਟ ਤੋਂ ਬਹੁਤ ਬਹੁਤ ਖੁਸ਼ ਹਾਂ ਕਿ ਬਾਬਾ ਜੀ ਨੇ ਅੱਗੇ ਜਾਣ ਦਾ ਇੱਕ ਨਾ ਇੱਕ ਤਾਂ ਮੌਕਾ ਦਿੱਤਾ ਹੀ ਆ। ਅਤੇ ਹਾਂਜੀ, ਹੁਣ ਤੁਸੀਂ ਕੋਈ ਆਪਣਾ ਕੋਈ ਫੇਵਰੇਟ ਗਾਣਾ ਸੁਣਾਓ ਸਾਡੇ ਦਰਸ਼ਕਾਂ ਨੂੰ। ਹਾਂਜੀ, ਗੱਲ ਵਕਤ ਦੀ ਹੁੰਦੀ ਹੈ ਸਭ ਸ਼ਕ ਵੇਲਾ ਲਾਗੇ, ਗੱਲ ਵਕਤ ਦੀ ਹੁੰਦੀ ਹੈ ਸਭ ਸ਼ਕ ਵੇਲਾ ਲਾਗੇ, ਤੂੰ ਫਿਕਰ ਕਰੀ ਨਾ ਮੀਏ ਤੇਰਾ ਪੁੱਤ ਪਿੱਛੇ ਨਹੀਂ ਹਟਦਾ, ਆ ਦੁਨੀਆ ਪਿੱਛੇ ਲਾ ਲਾਂਗੇ, ਤੂੰ ਫਿਕਰ ਕਰੀ ਨਾ ਮੀਏ ਤੇਰਾ ਪੁੱਤ ਪਿੱਛੇ ਨਹੀਂ ਹਟਦਾ, ਆ ਦੁਨੀਆ ਪਿੱਛੇ ਲਾ ਲਾਂਗੇ, ਮੈਂ ਮਨ ਦਾ ਕਰਮਾਂ ਨੂੰ ਨਾਲੇ ਸਭ ਧਰਮਾਂ ਨੂੰ ਪਰ ਫਲੋ ਨਹੀਂ ਕਰਦਾ, ਮੈਂ ਵਹਿਮਾ ਪਰਮਾਂ ਨੂੰ ਪਰ ਫਲੋ ਨਹੀਂ ਕਰਦਾ, ਮੈਂ ਵਹਿਮਾ ਪਰਮਾਂ ਨੂੰ ਮੈਂ ਹੱਥ ਨਹੀਂ ਕਿਤੇ ਵਖਾਉਣੇ, ਨਾ ਛਾਪਾ ਛੱਲੇ ਪਾਉਣੇ, ਬੱਬੂ ਕੜਾ ਹੀ ਪਾ ਲਾਂਗੇ, ਤੂੰ ਫਿਕਰ ਕਰੀ ਨਾ ਮੀਏ ਤੇਰਾ ਪੁੱਤ ਪਿੱਛੇ ਨਹੀਂ ਹਟਦਾ, ਆ ਦੁਨੀਆ ਪਿੱਛੇ ਲਾ ਲਾਂਗੇ। ਹੋ ਬਹੁਤ ਵਧੀਆ ਜਨਤ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗ ਰਿਹਾ, ਪਰ ਹੁਣ ਸਮਾਂ ਇੱਕ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਜਨਤ, ਅਸੀਂ ਸੁਣਿਆ ਤੁਸੀਂ ਹਿੰਦੀ ਗਾਣਾ ਵੀ ਬੜਾ ਅੱਛਾ ਗਾਉਂਦੇ ਹੋ। ਹਾਂਜੀ, ਪਲੀਜ਼ ਸੁਣਾਓ ਸਾਡੇ ਸ਼ਰੋਤਿਆਂ ਨੂੰ। ਓ ਪੰਨਾ ਕੀ ਤਮੰਨਾ ਹੈ ਕਿ ਹੀਰਾ ਮੁਝੇ ਮਿਲ ਜਾਏ, ਚਾਹੇ ਮੇਰੀ ਜਾਨ ਜਾਏ ਚਾਹੇ ਮੇਰਾ ਦਿਲ ਜਾਏ, ਓ ਪੰਨਾ ਕੀ ਤਮੰਨਾ ਹੈ ਕਿ ਹੀਰਾ ਮੁਝੇ ਮਿਲ ਜਾਏ, ਚਾਹੇ ਮੇਰੀ ਜਾਨ ਜਾਏ ਚਾਹੇ ਮੇਰਾ ਦਿਲ ਜਾਏ। ਜਨਤ, ਪਿੱਛੇ ਤੁਹਾਡਾ ਇੱਕ ਗਾਣਾ ਰਿਲੀਜ਼ ਹੋਇਆ ਗੁਰਪੁਰਬ ਵਾਲੇ ਦਿਨ। ਹਾਂਜੀ, ਬਾਬਾ ਨਾਨਕ ਜੀ 'ਤੇ, ਉਹ ਸਾਡੇ ਸ਼ਰੋਤਿਆਂ ਨੂੰ ਸੁਣਾਓ ਪਲੀਜ਼। ਮੇਰੇ ਬਾਬਾ ਨਾਨਕ ਜੀ
काज सवारो दुख निवारो चरनी लालो मेरे बाबा नानक जी। काज सवारो दुख निवारो चरनी लालो बाणी नाल सांझ मेरी करके मेहर सदा लई पा दियो मेरे बाबा नानक जी। काज सवारो दुख निवारो चरनी लालो। इस प्रशासन दे अधिकारियां जां सरकार नू तुसी इस प्रोग्राम राही की कहना चाहोगे, उन्हां सामने की मांग रखना चाहोगे? मैं उन्हां नू कहना चाहुंदी हां कि साडे मतलब परिवार दे हालात बहुत मतलब माड़े आ, ते अगर ओ तुसी मतलब मेरी हेल्प करोगे तां ही मैं अगे सिंगर बन सकदी हां, तां ही मैं अपनी मुकाम ते पहुंच सकदी हां। जन्नत, कदे कोई ऐ फीलिंग आई है कि मेरी ते हुण इंटरव्यूज लैन आंदे लोग, है ना, मैं ते सिंगिंग च इन्ना अगे वध गई हां ते मैं कोई नाम नहीं रही, कदी ऐ फीलिंग आई है? हाँ जी, इंटरव्यू लैन आंदे आ पर मैनू इदां दी मतलब हाले कोई फीलिंग नहीं आई कि मैं सिंगर बनी हां। अच्छा जी, मतलब हाले होर अगे जाना है? हाँ जी, होर अगे जाना चाहनी। ठीक है बच्चे। जन्नत, की तुहाडी की इच्छा है कि तुसी आने वाले टाइम च उहनूं पूरी करना चाहोगी, वो केड़ी इच्छा है तुहाडी? मैं सिंगर बनना चाहनी हां, कि पढ़ी लिखी सिंगर बनना चाहनी हां मैं, ते मैं अपने मतलब मेरे परिवार दियां जो भी मंगा मैं उन्हां नूं पूरियां करां, ते मेरे मतलब सिस्टर्स दियां जिहड़ियां भी मतलब उन्हां दे सुपने उन्हां नूं मैं पूरा करां, परिवार दे सुपने नूं पूरा करना चाहुंदी। ठीक है जी, बहुत वधिया सोच है तुहाडी। हां जी, ਤੁਹਾਡੇ ਨਾਲ ਗੱਲਬਾਤ ਕਰਕੇ ਰੀਅਲੀ 'ਚ ਬੜਾ ਮਜ਼ਾ ਆ ਰਿਹਾ, ਤੁਸੀਂ ਬਹੁਤ ਸਵੀਟ ਹੋ, ਬਹੁਤ ਵਧੀਆ ਗਾਉਂਦੇ ਹੋ। ਦਰਸ਼ਕੋ, ਛੋਟੇ ਜਿਹੇ ਬ੍ਰੇਕ ਤੋਂ ਬਾਅਦ ਦੁਬਾਰਾ ਆਉਂਦੇ ਹਾਂ ਤੁਹਾਡੇ ਸਾਹਮਣੇ, ਜੰਨਤ ਸਾਡੇ ਨਾਲ ਬਣੀ ਰਹੇਗੀ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਜੰਨਤ, ਪੜ੍ਹਾਈ ਅਤੇ ਸਿੰਗਿੰਗ 'ਚ ਕਿਵੇਂ ਤਾਲਮੇਲ ਰੱਖਦੇ ਹੋ ਆਪਸ 'ਚ? ਮੈਂ ਪੜ੍ਹਾਈ ਦੇ ਵੇਲੇ ਪੜ੍ਹਾਈ ਕਰਦੀ ਹਾਂ, ਅਤੇ ਮਤਲਬ ਜਦੋਂ ਹੁਣ ਮੇਰੇ ਪੇਪਰਸ ਆ ਰਹੇ ਨੇ ਅਤੇ ਮੈਂ ਉਹਨਾਂ ਦੀ ਤਿਆਰੀ ਕਰ ਰਹੀ ਹਾਂ, ਅਤੇ ਮੈਂ ਜਦੋਂ ਮਤਲਬ ਸਿੰਗਿੰਗ ਦੀ ਟਾਈਮ ਹੁੰਦਾ ਵਾ ਅਤੇ ਮੈਂ ਰਿਆਜ਼ ਕਰਦੀ ਹਾਂ। ਜੰਨਤ, ਕੋਈ ਆਉਣ ਵਾਲੇ ਟਾਈਮ 'ਚ ਤੁਹਾਡੇ ਕੀ ਪਲੈਨਿੰਗ ਹੈ, ਕੀ ਕਰਨਾ ਚਾਹੁੰਦੇ ਹੋ ਅੱਗੇ? ਆਉਣ ਵਾਲੇ ਟਾਈਮ 'ਚ ਮੈਂ ਦੋ ਗਾਣੇ ਰਿਕਾਰਡ ਕਰਕੇ ਆਈ ਹਾਂ ਅਤੇ ਦੋ ਮੇਰੇ ਹੋ ਗਏ ਆ, ਅਤੇ ਮੈਂ ਇਹ ਹੈ ਕਿ ਮੈਂ ਮਤਲਬ ਕਿਸੇ ਵੱਡੇ ਸ਼ੋਅ 'ਤੇ ਜਾਵਾਂ, ਅਤੇ ਕਿਸੇ ਮਤਲਬ ਨਿਮਰਤ ਖਹਿਰਾ, ਉਹਨਾਂ ਨੂੰ ਮੈਂ ਬਹੁਤ ਪਸੰਦ ਕਰਦੀ ਹਾਂ, ਅਤੇ ਉਹਨਾਂ ਵਰਗੀ ਸਿੰਗਰ ਬਣਾਂ। ਬਹੁਤ ਜੀ, ਤੁਹਾਡੀ ਇਹ ਇੱਛਾ ਜ਼ਰੂਰ ਰੱਬ ਪੂਰੀ ਕਰੇਗਾ, ਪਰਮਾਤਮਾ ਪੂਰੀ ਕਰੇਗਾ ਜਿਸ ਹਿਸਾਬ ਨਾਲ ਤੁਸੀਂ ਮਿਹਨਤ ਕਰ ਰਹੇ ਹੋ। ਹਾਂਜੀ। ਜੰਨਤ, ਤੁਹਾਡੇ ਕੋਲ ਮਿਊਜ਼ਿਕ ਇੰਡਸਟਰੀਜ਼ ਦੀ ਵੱਡੀ ਵੱਡੀ ਹਸਤੀਆਂ ਆਈਆਂ ਹੋਣੀਆਂ, ਉਹਨਾਂ ਨੇ ਕੁਝ ਵਾਅਦੇ ਵੀ ਕੀਤੇ ਹੋਣੇ ਤੁਹਾਡੇ ਨਾਲ, ਕੀ ਉਹ ਵਾਅਦੇ ਪੂਰੇ ਹੋਏ? ਅੱਜ ਦੱਸੋ ਇਸ ਪ੍ਰੋਗਰਾਮ ਰਾਹੀਂ ਸਾਡੇ ਸ਼ਰੋਤਿਆਂ ਨੂੰ। ਹਾਂਜੀ, ਕਈਆਂ ਦੀਆਂ ਮਤਲਬ ਕਾਲਸ ਆਈਆਂ ਅਤੇ ਉਹਨਾਂ ਨੇ ਕਿਹਾ ਜਾਂ ਤਾਂ ਅਸੀਂ ਤੁਹਾਡੀ ਮਨੀ ਦੀ ਮਤਲਬ ਹੈਲਪ ਕਰਾਂਗੇ, ਜੋ ਵੀ ਸਾਡੇ ਤੋਂ ਹੋਇਆ ਅਸੀਂ ਤੁਹਾਡੀ ਹੈਲਪ ਕਰਾਂਗੇ, ਅਤੇ ਪਰ ਮਤਲਬ ਕਈਆਂ ਨੇ ਨਹੀਂ ਕੀਤੀ, ਅਤੇ ਜਿਨ੍ਹਾਂ ਨੇ ਕੀਤੀ ਮੈਂ ਉਹਨਾਂ ਤੋਂ ਬਹੁਤ ਥੈਂਕਸ ਕਰਨਾ ਚਾਹੁੰਦੀ ਹਾਂ, ਅਤੇ ਮਤਲਬ ਜਿਨ੍ਹਾਂ ਨੇ ਕੀਤੀ ਮੈਂ ਉਹਨਾਂ ਦੇ ਨਾਮ ਲਊਂਗੀ। ਹਾਂਜੀ, ਲੈ ਸਕਦੀ ਹਾਂ, ਅਤੇ ਰਣਜੀਤ ਸਿੰਘ ਅੰਕਲ USA ਤੋਂ, ਅਤੇ ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ, ਅਤੇ ਹਜ਼ਾਰਾ ਸਿੰਘ ਅੰਕਲ ਉਹਨਾਂ ਨੇ ਵੀ ਬਹੁਤ ਹੈਲਪ ਕੀਤੀ, ਅਤੇ ਜਸ਼ਨ ਵੀਰਾ ਅਤੇ ਜਸਪਾਲ ਵੀਰਾ ਇਹ ਵੀ ਦੋਨੋਂ ਮੇਰੀ ਬਹੁਤ ਹੈਲਪ ਕਰਦੇ ਆ, ਅਤੇ ਕਿੰਦਾ ਟੇਸੀ ਭਾਅ ਜੀ ਜਿਨ੍ਹਾਂ ਦਾ ਇਹ ਪ੍ਰੋਗਰਾਮ ਆ ਮੈਂ ਉਹਨਾਂ ਦਾ ਵੀ ਬਹੁਤ ਥੈਂਕ ਕਰਦੀ ਹਾਂ। ਸੋ ਸ਼ੁਕਰੀਆ ਸਭ ਦਾ ਜੀ, ਜਿਹੜਾ ਇਹਨਾਂ ਦੇ ਪਰਿਵਾਰ ਨਾਲ ਜੁੜਿਆ ਹੋਇਆ, ਇਹਨਾਂ ਦੀ ਮਦਦ ਕਰਨਾ ਚਾਹੁੰਦਾ। ਜੰਨਤ, ਤੁਹਾਡੀ ਆਵਾਜ਼ ਬੜੀ ਸੁਰੀਲੀ ਹੈ, ਤੁਸੀਂ ਹੁਣ ਵੱਡੇ ਸਿੰਗਰ ਬਣ ਗਏ ਹੋਏ ਹੋ। ਹਾਂਜੀ। ਅਤੇ ਤੁਹਾਡੀ ਜਿਹੜੀ ਫਰੈਂਡ ਸਰਕਲ ਹੈ ਉਹ ਤੁਹਾਨੂੰ ਹੁਣ ਮਿਲਦੇ ਹੋਣੇ ਆ, ਅਤੇ ਉਹਨਾਂ ਦਾ ਕੀ ਰਵੱਈਆ ਰਹਿੰਦਾ ਤੁਹਾਡੇ ਪ੍ਰਤੀ? ਹਾਂਜੀ, ਬਹੁਤ ਖੁਸ਼ ਹੁੰਦੀਆਂ ਨੇ ਮੈਨੂੰ ਵੇਖ ਕੇ, ਅਤੇ ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਆ ਕਿ ਮਤਲਬ ਮੈਨੂੰ ਦੇਖ ਕੇ ਖੁਸ਼ ਹੁੰਦੀਆਂ ਆ, ਅਤੇ ਕਹਿੰਦੀਆਂ ਕਿ ਤੂੰ ਹੁਣ ਸਿੰਗਰ ਬਣ ਗਈ ਆ, ਅਤੇ ਮਤਲਬ ਤੇਰੀ ਮੈਂ ਆਹ ਵੀਡੀਓ ਦੇਖੀ ਸੀ, ਆਹ ਵੀਡੀਓ ਦੇਖੀ ਸੀ, ਅਤੇ ਬਹੁਤ ਖੁਸ਼ ਹੁੰਦੀਆਂ ਵਾ। ਐਕਟਰ ਵਾਲੀ ਫੀਲਿੰਗ ਆਉਂਦੀ ਕੋਈ? ਨਹੀਂ, ਹਾਲੇ ਨਹੀਂ। ਚਲੋ, ਉਹ ਵੀ ਦਿਨ ਦੂਰ ਨਹੀਂ ਰਹੇਗਾ। ਤਾਂ ਜਨਤ, ਇੱਕ ਜਾਂਦੇ ਜਾਂਦੇ ਆਖਰੀ ਕੁਐਸਚਨਸ, ਇਹ ਪ੍ਰੋਗਰਾਮ ਦੀ ਗ੍ਰੇਟ ਪੰਜਾਬੀ ਪ੍ਰੋਗਰਾਮ ਦੇਖ ਰਹੇ ਸ਼ਰੋਤਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਮਤਲਬ ਇਹ ਪ੍ਰੋਗਰਾਮ ਦੇਖ ਰਹੇ ਉਹਨਾਂ ਦਾ ਬਹੁਤ ਬਹੁਤ ਥੈਂਕਸ, ਅਤੇ ਮੈਂ ਕਿੰਦਾ ਟੇਸੀ ਭਾਅ ਜੀ ਉਹਨਾਂ ਦਾ ਵੀ ਬਹੁਤ ਥੈਂਕਸ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਦੋਸਤੋ, ਇਹ ਸਨ ਜੰਨਤ ਸਬਰਵਾਲ ਜਿਹੜੇ ਸਾਡੇ ਨਾਲ ਅੱਜ ਰੂਬਰੂ ਹੋਏ। ਦੋਸਤੋ,
ਇਹ ਸਨ ਸੁਰਾਂ ਦੀ ਮਲਕਾ ਜੰਨਤ ਸਬਰਵਾਲ ਜਿਹਨਾਂ ਨਾਲ ਅੱਜ ਆਪਾਂ ਗੱਲਬਾਤ ਕੀਤੀ। ਜੇ ਤੁਸੀਂ ਸਾਡੇ ਨਾਲ ਕੁਝ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਸਾਡੇ ਕਮੈਂਟ ਬਾਕਸ 'ਤੇ ਲਿਖੋ ਅਤੇ ਅਗਲੀ ਵਾਰ ਤੁਹਾਨੂੰ ਕਿਸੇ ਹੋਰ ਫੇਮਸ ਪਰਸਨੈਲਿਟੀ ਨਾਲ ਮਿਲਾਵਾਂਗੇ। ਤਦ ਤੱਕ ਦੇਖਦੇ ਰਹੋ ਦੀ ਗ੍ਰੇਟ ਪੰਜਾਬੀ ਸ਼ੋਅ। ਹਾਂ, ਇਸ ਪ੍ਰੋਗਰਾਮ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਸ਼ੁਕਰੀਆ, ਰੱਬ ਰਾਖਾ।